हाँ जी सत श्रीकाल जी, पहले तो सारे जिते भी बैठोंगे स्पेशली पंजाब दे विच मेरे वालों सारे प्यार भरी सत श्रीकाल जी, तो हैप्पी न्यू ईयर। फर्स्ट आई थिंक लाइव सैशन कर लगे हैं ऑफ द न्यू ईयर। मैंने पता आप पिछले साल आप कई बार आप रूबरू कितिया सी गल्ला अप टू डेट से इनफॉर्मेशन तो दी सी, उसकी लोड़ भी सी बिकॉज कई इशूज पंजाब आप बैठे बैठे सोचते हुए बाहरले मुल्क की होंगे हैगा, अपने पंजाबी नौजवान चल जाते बाहर पर बाहर जाके कि हालात रेंदे है उत्थे के कानून की है वो तो चलो अपने बार बार ही दस सकते हैं। पंजाब बैठे बैठे साढ़े एजेंट ज उत्थे साढ़े वीर भैन भरा है उन्होंने शायद सानू लिमिटेड इनफॉर्मेशन मिलती हैगी। सब तो बड़ी मैं कहूँ एक खबर जो पिछले साल तो रोल ओवर होकर इस साल तक आई हैगी हैगी स्टूडेंट्स लिए। इनफैक्ट मैं पहले तो बोरिस जॉनसन का एक धन्यवाद करना चाहता है कि सारा यूके का नवा प्राइम मिनिस्टर बीजेपी जेको हूँ एक मजोरिटी भी मिल चुकी हैगी है पिछले इलेक्शन में। सब तो मेन फायदा की हैगा वो जिन्ने भी अपने कानून स्पेशली ब्रैक्सिट रूल में मुद्दे मुड़े के पार्लियामेंट लैके आना चाहता हूँ कम से कम पास तो हो चुके। इस वजह लई शायद टीसा मे ने अपनी रेजिग्नेशन दी सी तो नाल दी नाल बोरिस जॉनसन कोई भी कानून पास नहीं कर पाया सी बिकॉज उन्होंने अपनी खुद की मेजोरिटी नहीं हैगी सी, तो जब भी कोई मुद्दा मोड़े लैके जाता सी पार्लियामेंट वो भी यूके दे मुद्दा पास नहीं होंदा सी। मगर होया कि पिछले साल 11 सितंबर 2019 एक खबर इधर ही आके मैं कहूँगा जो पंजाब के स्टूडेंट्स नू ते नाल नाल पंजाब के झंडा नू एक वधिया कहिंदे प्रेजेंट रूप दे विच पेश हो गया। उन्हें जो कि 2012 दे विच जो टीसा मे प्राइम मिनिस्टर सी जी 2 साल की पोस्ट स्टडी वर्क जो बंद किया गया सी उन्हें दोबारा ऐलान करता। ए तो पहले पहले खबर की आई सी स्टूडेंट्स जो यूके आते हैं अपनी पढ़ाई पूरी करते हैं पढ़ाई पूरी करने के बाद उन्होंने 4 महीने एक्सट्रा इतने रहने की इजाजत मिलती सी जिद इतने वर्क परमिट हासिल कर सकते। 4 महीने का जो समा सी इन्होंने 6 महीने करता सी पर जब ये हम 2 साल का दोबारा शुरू किया गया तो इन्हों हम पोस्ट स्टडी वर्क नहीं ना दिता गया है इन्हों जो स्टूडेंट की ग्रैजुएशन स्कीम के किया गया है नाल दी नाल इदां लगता है यूके आने वास्ते जिन्ने भी हुण स्टूडेंट से जिहदा रश शायद कनेडा आस्ट्रेलिया न्यूजीलैंड गया से वह रातों रात इदां लगता यूके आने लग पिया है। हुण होया की है पिछले 6 महीनों के रश स्टूडेंट्स का वध गया है क्यों बिकॉज यूके सरकार भी चाहती सी 4 तो लैके 4.5 लाख बच्चा हर एक साल यूके आता है तो यह चाहते हैं कि 2030 तक ये जो फिगर हैगी है 6 लाख तक चल जाइए। हुण अगर आप गिनती देखिए जो इस हफ्ते अनाउंसमेंट आई सी आप देखिए यूके स्टूडेंट्स की कितनी की गिनती बढ़ी हैगी है कहते टोटल गिनती जो हैगी 4.5 लाख के उपर हो चुकी हैगी है पर सब तो एम चीज़ देखने वाली हैगी है जो इंडियन स्टूडेंट्स है इंडियन स्टूडेंट्स की गिनती 42% बढ़ गई हैगी है 18,000 तो लैके 26,000 स्टूडेंट पिछले साल आ चुका है। मगर सब तो वड्डी गिनती साडी इंडियन भारतीय तो नहीं सी सब तो ज़्यादा पता कितों आई सी चाइना तो तकरीबन 1 लाख भी एक आप ईयू छड़िए सब तो ज्यादा गिनती तकरीबन कहते हैं और ओलमोस्ट 35% की गिनती जो यूके का स्टूडेंट जो अगर आता है यूरोप तो बाहर और चीन तो आता है। मगर सब तो वड्डी जंप जो हुई है वह साढ़े इंडियंस लिए तो यह है कि निशाना भी कह सकते हैं कि नतीजा कह सकते पॉलिसी जिद आते समय तो यह गिनती वधनी हैगी घटनी नहीं हैगी। सो इस समय मैं कहना साढ़े इंडिया की बहुत वधिया एक न्यूज़ हैगी है जो बच्चे आके पढ़ना चाहते हैं मगर जिते चंगी खबर होंगी ना ना कई बार नैगेटिविटी भी होंगी हैगी है तो मैं पता है हम पिछले 3 महीने इदा लगता है जो अगर 2008 के आस पास जो रश पिया जो हर एक एजेंट इनफैक्ट एजेंट नहीं मैं कहूँगा हर एक ने अगर माड़ा मोटा अपना बिजनेस खोलना से वो अपने बच्चों जो बच्चे बाहरले मुल्कों भेजन स्टूडेंट की इनरोलमेंट लाइसेंस लैके एजेंट बन गए तो अज भी वक्त इदा लगता है कि हर एक जो अगर माड़े मोटे गए शहरी हैगी है पैसे हैगे अगर दफ्तर खोलना चाहते हैं वह एजेंट या कंसल्टेंट बन जाते हैं। मैं इतने मैं कहूँगा एक मैं नोटिस देना चाहता है तो एक सीरीयस भी हम आप गल करिए बिकॉज बाहरले मुल्क जाके तरक्की करनी कोई माड़ी गल नहीं हैगी इनफैक्ट जाने चाहिए साढ़े बाहर जिन्हें भी जाते हैं जाके उत्थे अपने बिजनेस सैटल करते हैं उस साड़ी तरक्की होंगी है सारा फायदा होंगे है पर जितने फायदा जिदा मैं क्या उ नैगेटिविटी नुकसान भी हो रहा हूँ बच्चे स्पैशली हम पंजाब की गल करना बिकॉज फिगर्स मैं दसी है इंडिया के पर हम पंजाब की हो रहा है पंजाब बैठे बैठे सारे एजेंट की सलाह दे रहे हैं जो बच्चे के आ रहे हैं उन्होंने इतने आसानी के नाल तरीका हैगा रहन दा इतने आके पक्के तौर पर रहन दा उम्मीद है हम मां जी सच्चाई दसीए पहली चीज इंडिया च एक स्पैशली पंजाब च एक रवाज शुरू है जंटा का एक पैकेजेस पैकेज का की मतलब हैगा चलो बच्चा होंदा हैगा
ਵਿਦਆਊਟ ਆਈਲੈਟਸ ਕਰਦੇ ਹੈਗੇ ਆ। ਵੀਜ਼ਾ ਆਪਾਂ ਲਵਾ ਲਉਂਗੇ, ਤੁਹਾਡੀ ਟਿਊਸ਼ਨ ਫੀਸ ਵੀ ਆਪਾਂ ਦੇ ਦੂੰਗੇ, ਤੁਹਾਡੇ ਆਉਣ ਜਾਣ ਦਾ ਕਿਰਾਇਆ ਵੀ ਆਪਾਂ ਦੇ ਦੂੰਗੇ। ਮੇਂਟੇਨੈਂਸ ਫੰਡ ਜੋ ਉੱਥੇ ਯੂਕੇ 'ਚ ਆ ਕੇ ਦਿਖਾਉਣੀ ਹੁੰਦੀ ਹੈ ਤਕਰੀਬਨ 9 ਲੱਖ 11 ਲੱਖ, ਉਹ ਵੀ ਦਿਖਾ ਦੂੰਗੇ। ਪੈਕੇਜ ਫਿਰ ਵਿਕਦੇ ਹੈਗੇ 15, 17, 18, 20, 25 ਲੱਖ ਵਿੱਚ। ਬੱਚਾ ਫੀਸ ਦੇਣ ਨੂੰ ਵੀ ਰਾਜ਼ੀ ਹੁੰਦਾ ਹੈਗਾ, ਵੀਜ਼ਾ ਵੀ ਲੱਗ ਜਾਂਦਾ ਹੈਗਾ। ਪਰ ਜਿਨ ਯੂਕੇ ਆਉਂਦਾ ਹੈਗਾ, ਜਿਨ ਯੂਨੀਵਰਸਿਟੀ ਜਾਂਦਾ ਹੈਗਾ, ਪਤਾ ਲੱਗਦਾ ਹੈਗਾ ਪਹਿਲਾਂ ਸਮੈਸਟਰ ਦੀ ਫੀਸ ਦਿੱਤੀ ਹੁੰਦੀ ਹੈ 3, 4, 5 ਲੱਖ ਤੱਕ। ਬਾਕੀ ਦਾ ਜੋ 8 ਲੱਖ ਆ ਉਹ ਕਿੰਨੇ ਦਿਨ ਹੈਗੇ? ਸਟੂਡੈਂਟ ਨੇ। ਹੁਣ ਕੀ ਹੋ ਰਿਹਾ ਹੈਗਾ, ਸਟੂਡੈਂਟਸ ਮੈਨੂੰ ਆ ਕੇ ਪੁੱਛਦੇ ਆ, ਸਾਡੇ ਏਜੰਟ ਨੇ ਪੈਸੇ ਤਾਂ ਲੈਤੇ ਹੈਗੇ ਪਰ ਮੇਰੀ ਟਿਊਸ਼ਨ ਦੀ ਫੀਸ ਨਹੀਂ ਭਰੀ ਹੈਗੀ, ਤਾਂ ਸਾਡੇ ਕੋਲ ਹੁਣ ਪੈਸੇ ਨਹੀਂ ਹੈਗੇ ਅੱਗੇ ਕਰਨ ਵਾਸਤੇ। ਦੂਸਰੀ ਇਸ਼ੂ ਕੀ ਬਣਦੀ ਹੈਗੀ ਹੈ? ਇੰਗਲਿਸ਼। ਮੈਨੂੰ ਪਤਾ ਹੈਗਾ ਵਿਦਆਊਟ ਆਪਾਂ ਆਈਲੈਟਸ ਆਪਾਂ ਅਪਲਾਈ ਕਰ ਸਕਦੇ ਹੈਗੇ ਆ। ਮੈਂ ਮੰਨਦਾ ਹੈਗਾ ਕਿ ਤੁਹਾਡੀ 60-65% ਤੋਂ ਜ਼ਿਆਦਾ ਮਾਰਕਸ ਪੰਜਾਬ ਨੈਸ਼ਨਲ ਬੋਰਡ CBS ਬੋਰਡ ਦੇ ਵਿੱਚ ਤੁਹਾਨੂੰ ਐਡਮਿਸ਼ਨ ਯੂਨੀਵਰਸਿਟੀ 'ਚ ਮਿਲ ਸਕਦੀ ਹੈਗੀ ਹੈ। ਮਗਰ ਕਿ ਤੁਹਾਨੂੰ ਇੰਗਲਿਸ਼ ਬੋਲਣੀ ਨਹੀਂ ਆਉਂਦੀ ਹੈਗੀ ਹੈ, ਆ ਕੇ ਪੜ੍ਹੋਗੇ ਕਦੇ? ਹੁਣ ਕੀ ਹੋ ਰਿਹਾ, ਬੱਚੇ ਜੋ ਯੂਕੇ ਆ ਰਹੇ ਹੋਣ ਮੈਨੂੰ ਆ ਕੇ ਮਿਲਦੇ ਹੈਗੇ, ਬਿਕੋਜ਼ ਪਿੱਛੇ ਕਿਹਾ ਗਿਆ ਕਿ ਤੋ ਕੋਈ ਪ੍ਰੋਬਲਮ ਹੈਗੀ ਉੱਥੇ ਜਾ ਕੇ ਕਿਸੇ ਵਕੀਲ ਨੂੰ ਮਿਲ ਲਓ। ਆ ਕੇ ਬੱਚੇ ਕਹਿੰਦੇ ਹੈਗੇ ਸਾਡੇ ਕੋਲ ਪੜ੍ਹਾਈ ਅੱਗੇ ਹੁੰਦੀ ਨਹੀਂ ਹੈਗੀ, ਸਾਨੂੰ ਪੜ੍ਹਾਈ ਸਮਝ ਨਹੀਂ ਹੁੰਦੀ। ਯੂਨੀਵਰਸਿਟੀ ਜੋ ਸਾਡੇ ਜੰਟਾਂ ਦੇ ਤਾਂ ਬਹੁਤ ਦੂਰ ਹੈਗਾ, ਉੱਥੇ ਤਾਂ ਲਾਗੇ ਕੋਈ ਪੰਜਾਬੀ ਨਹੀਂ ਹੈਗਾ, ਉੱਥੇ ਲਾਗੇ ਸਾਨੂੰ ਕੰਮ ਨਹੀਂ ਮਿਲਦਾ ਹੈਗਾ। ਹੁਣ ਇਹ ਤਾਂ ਉਹ ਬੱਚੇ ਜੋ ਐਕਚੁਅਲੀ ਇੱਥੇ ਪਹੁੰਚ ਜਾਂਦੇ ਆ ਤਾਂ ਯੂਨੀਵਰਸਿਟੀ ਤੱਕ ਚਲ ਜਾਂਦੇ ਹੈਗੇ। ਬੱਚੇ ਹੁਣ ਕਈ ਏਅਰਪੋਰਟ ਤੋਂ ਵਾਪਸ ਮੋੜ ਜਾਂਦੇ ਹੈਗੇ। ਪਿਛਲੇ ਹਫਤੇ ਦੀ ਗੱਲ ਹੈਗੀ ਆ, ਇੱਕੋ ਹੀ ਦਿਨ ਦੇ ਵਿੱਚ 9 ਬੱਚੇ ਵਾਪਸ ਡਿਪੋਰਟ ਕੀਤੇ ਗਏ ਸੀ ਇੰਡੀਆ, ਜੋ ਬੱਚੇ ਇੱਥੇ ਯੂਨੀਵਰਸਿਟੀ ਕੈਸ ਆਫ ਅਲੈਟਰ ਅਤੇ ਇਮੀਗ੍ਰੇਸ਼ਨ ਕਰਾ ਕੇ ਆਏ। ਕਿਉਂ? ਇੰਟਰਵਿਊ ਹੋ ਗਈ ਸੀ, ਇਮੀਗ੍ਰੇਸ਼ਨ ਆਫਿਸਰ ਨੇ ਪੁੱਛਿਆ ਸੀ ਕੀ ਕੰਮ ਲਈ ਆਏ ਹੈਗੇ, ਕੀ ਪੜ੍ਹਨਾ ਹੈਗਾ, ਕਿਹੜੀ ਯੂਨੀਵਰਸਿਟੀ 'ਚ ਪੜ੍ਹਨਾ ਹੈਗਾ, ਤੁਹਾਡੀ ਥੋੜ੍ਹਾ ਹੈਸ਼ ਹੈ ਜਾਂ ਨਹੀਂ ਹੈ। ਅਤੇ ਇਹ ਸਵਾਲ ਪੰਜਾਬੀ 'ਚ ਨਹੀਂ, ਇੰਗਲਿਸ਼ ਪੁੱਛੇ ਗਏ ਸੀ। ਇੱਥੇ ਸਾਡੇ ਕਈ ਵਾਰੀ ਬੱਚਿਆਂ ਦੀ ਮੈਂ ਕਹਾਂ ਗੇੜ ਹਟ ਜਾਂਦਾ ਹੈਗਾ, ਕਈ ਵਾਰੀ ਜਵਾਬ ਨਹੀਂ ਦੇ ਹੁੰਦੇ ਹੈਗੇ। ਐਂਡ ਵੈਰੀ ਸਿੰਪਲ ਕੁਐਸਚਨਸ, ਵਟ ਆਰ ਯੂ ਹੇਅਰ ਟੂ ਸਟੱਡੀ, ਵਿਚ ਯੂਨੀਵਰਸਿਟੀ ਆਰ ਯੂ ਹੇਅਰ ਟੂ ਸਟੱਡੀ, ਵਟ ਇਜ਼ ਯੋਰ ਕੋਰਸ, ਵਟ ਵਿਲ ਯੂ ਡੂ ਔਨ ਦ ਕੰਪਲੀਸ਼ਨ ਕੋਰਸ। ਬੜੇ ਸਿੰਪਲ ਸਵਾਲ ਜਵਾਬ ਹੈਗੇ, ਸਿਰਫ ਦੇਖਣ ਵਾਸਤੇ ਬੱਚੇ ਦੀ ਕਾਬਲੀਅਤ ਹੈ ਜਾਂ ਨਹੀਂ ਹੈ। ਅਤੇ ਬੱਚੇ ਨੂੰ ਏਅਰਪੋਰਟ 'ਤੇ ਮੋੜਿਆ ਜਾਂਦਾ ਹੈਗਾ, ਨਾਲ ਦੀ ਨਾਲ ਯੂਨੀਵਰਸਿਟੀ ਨੂੰ ਵੀ ਫੋਨ ਜਾਂਦੇ ਹੈਗੇ ਕਹਿਣ ਵਾਸਤੇ ਤੁਸੀਂ ਬੱਚੇ ਨੂੰ ਆਫਰ ਲੈਟਰ ਦੇ ਦਿੱਤੀ ਹੈ, ਤੁਹਾਨੂੰ ਪਤਾ ਵੀ ਹੈ ਬੱਚਾ ਕਿ ਇੰਗਲਿਸ਼ ਪੜ੍ਹ ਲੈਂਦਾ ਜਾਂ ਨਹੀਂ ਪੜ੍ਹ ਲੈਂਦਾ। ਠੀਕ ਹੈ, ਪੰਜਾਬ ਦੇ ਏਜੰਟਾਂ ਨੇ ਤਾਂ ਤੁਹਾਡੇ ਕਾਗਜ਼ ਤਿਆਰ ਕਰਾ ਕੇ ਜਮ੍ਹਾਂ ਕਰਾਤੇ ਹੈਗੇ, ਪਰ ਇੱਥੇ ਆ ਕੇ ਉਹ ਬੱਚੇ ਫਿਰ ਵਾਪਸ ਡਿਪੋਰਟ ਹੋ ਰਹੇ ਹੈਗੇ। ਫਿਰ ਕੀ ਹੁੰਦਾ ਹੈਗਾ, ਬੱਚੇ ਨੇ ਸਿਖਾਇਆ ਜਾਂਦਾ ਹੈਗਾ ਕਿ ਉੱਥੇ ਅਟਕਾ ਪੈ ਗਿਆ ਤਾਂ ਤੁਸੀਂ ਅਸਾਈਲਮ ਮੰਗ ਲਓ, ਪਨਾਹ ਮੰਗ ਲਓ। ਕਰ ਤਾਂ ਸਕਦੇ ਹੈਗੇ ਪਰ ਅੱਗੇ ਤੁਸੀਂ ਇੰਨੇ ਪੈਸੇ ਦੇ ਕੇ ਆਉਂਦੇ ਹੈਗੇ ਆ, ਸਹੀ ਢੰਗ ਨਾਲ ਆਉਣ ਦੀ ਕੋਸ਼ਿਸ਼ ਕਰੋ। ਮੈਂ ਅੱਜ ਵੀ ਕਹਿੰਦਾ ਹੈਗਾ ਵਿਦਆਊਟ ਆਈਲੈਟਸ ਆ ਸਕਦੇ ਪਰ ਕਰਿਓ ਨਾ। ਇੱਕ ਤੋਂ 6, 6:30 ਬੈਂਡ ਕੇ ਤੁਹਾਨੂੰ ਆਈਲੈਟਸ ਨਹੀਂ ਮਿਲਦੇ ਹੈਗੇ ਆ, ਅਪਲਾਈ ਕਰਨ ਦਾ ਕੋਈ ਫਾਇਦਾ ਨਹੀਂ, ਇੱਥੇ ਆ ਕੇ ਤੁਹਾਡੇ ਕੋਲ ਪੜ੍ਹਾਈ ਨਹੀਂ ਕਰ ਹੋਣੀ ਹੈਗੀ। ਪੜ੍ਹਾਈ ਨਹੀਂ ਕਰ ਹੋਈ ਤਾਂ ਤੁਸੀਂ ਟਿਊਸ਼ਨ ਦੀਆਂ ਫੀਸਾਂ ਮਾਰਫ ਹੋ ਜਾਣੀਆਂ ਹੈਗੀਆਂ, ਤਾਂ ਉਹ ਵੀ ਤਾਂ ਕੇ ਦਿੱਤੀਆਂ। ਅੱਗੇ ਨਹੀਂ ਵੀ ਦਿੱਤੀਆਂ, ਯੂਨੀਵਰਸਿਟੀ ਨੇ ਵਿਡੋ ਕਰ ਦੀਆਂ। ਬਹੁਤ ਬੱਚੇ ਜਿੰਨੇ ਆ ਰਹੇ ਹੈਗੇ ਗਿਣਤੀ ਦੇ ਨਾਲ ਨਾਲ ਵਾਪਸ ਵੀ ਜਾ ਰਹੇ ਹੈਗੇ ਆ। ਹੋਰ ਪ੍ਰੋਬਲਮਸ ਕੀ ਪੈ ਰਹੇ ਹੈਗੇ, ਕਿਉਂ ਜਾਂਦੇ ਹੈਗੇ? ਤੁਹਾਨੂੰ ਹੈਗੇ ਪ੍ਰੀ ਸੈਸ਼ਨੋ ਆਈਲੈਸ ਦੇ ਬੇਸ ਦੇ ਉੱਪਰ ਚਲ ਜਾਓ, ਉੱਥੇ ਤੁਸੀਂ ਪਹਿਲਾਂ ਆਪਣੇ 3 ਮਹੀਨੇ ਲਾ ਲਓ ਇੰਗਲਿਸ਼ ਪੜ੍ਹਨ ਵਾਸਤੇ, ਉਹ ਪਾਸ ਕਰਾ ਕੇ ਫਿਰ ਅੱਗੇ ਤੁਹਾਡੀ ਪੜ੍ਹਾਈ ਹੋ ਜੂਗੀ। ਹੁਣ ਮੈਂ ਇੱਥੇ ਦੱਸ ਦਿਉ ਕਲਾਇੰਟਸ ਨੇ, ਇਨਫੈਕਟ ਇਸ ਹਫਤੇ ਹੋਰ ਕਲਾਇੰਟ ਆਇਆ ਸੀ ਕਿੰਗਸਟਨ ਯੂਨੀਵਰਸਿਟੀ 'ਚ ਜੋ ਪੜ੍ਹਨਾ ਚਾਹੁੰਦਾ ਸੀ, ਪ੍ਰੀ ਸੈਸ਼ਨੋ 'ਚ ਆਇਆ ਸੀ। 6 ਬੈਂਡਸ ਤੋਂ 6.5 ਬੈਂਡਸ ਉਹਨੂੰ ਚਾਹੀਦੇ ਸੀ ਆਈਲੈਸ ਕਲੀਅਰ ਕਰਨ ਵਾਸਤੇ, ਉਹ ਕੋ ਸਿਰਫ 6 ਮਿਲੇ, 6.5 ਨਹੀਂ ਮਿਲੇ। ਯੂਨੀਵਰਸ ਨੇ ਕੀ ਕੀਤਾ, ਵਿਡਰੋ ਕਰਤਾ ਕੈਸ, ਕੈਂਬਾਸੀ ਇੰਡੀਆ ਵਾਪਸ ਜਾ ਕੇ ਆਪਣੇ ਆਈਲੈਟਸ ਕਲੀਅਰ ਕਰਕੇ ਫਿਰ ਵਾਪਸ ਆਉਣ ਦੀ ਕੋਸ਼ਿਸ਼ ਕਰੋ। ਸੋ ਇਹ ਤਾਂ ਹਾਲਾਤ ਹੈਗੇ ਜੋ ਬੱਚਿਆਂ ਨੂੰ ਇੰਗਲਿਸ਼ ਦੇ ਵਿੱਚ ਪ੍ਰੋਬਲਮਸ ਪੈ ਰਹੇ ਹੈਗੇ। ਹੋਰ ਕੀ ਹੋ ਰਿਹਾ ਹੈਗਾ, ਬੱਚੇ ਜੋ ਆਉਣਾ ਚਾਹੁੰਦੇ ਆਪਣੇ ਹਸਬੈਂਡਸ ਵਾਈਫ ਦੇ ਨਾਲ, ਕਿਸ ਨੇ ਇਹ ਪਲੱਸ ਟੂ ਕੀਤੀ ਹੈਗੀ ਤਾਂ ਸਿੱਧੀ ਮਾਸਟਰ ਦਾ ਕੋਰਸ ਤਾਂ ਮਿਲਦਾ ਨਹੀਂ ਹੈਗਾ। ਕੀ ਕਿਹਾ ਜਾਂਦਾ ਹੈਗਾ, ਚਲ ਜਾਓ ਉੱਥੇ ਜਾ ਕੇ ਤੁਹਾਡਾ ਜੋ ਪਾਰਟਨਰ ਹੈਗਾ ਬਾਅਦ 'ਚ ਆ ਸਕਦਾ ਹੈਗਾ। ਮੈਂ ਵੀ ਸੁਣਿਆ ਹੈਗਾ ਏਜੰਟ ਕਈ ਕਹਿੰਦੇ ਹੈਗੇ ਆ ਆਪਾਂ ਹੀ ਵੀਜ਼ਾ ਲਵਾ ਦਿੰਦੇ ਬਾਅਦ 'ਚ, ਪਰ ਅਸਲੀ ਤਾਂ ਇਹ ਹੈਗੀ ਹੈ ਜੋ ਅੱਗੇ ਪਾਰਟਨਰਸ ਹਸਬੈਂਡ ਵਾਈਫ ਹੈਗੇ ਆਉਣਾ ਚਾਹੁੰਦੇ ਇਕੱਠੇ, ਉਹ ਤਾਂ ਸਿਰਫ ਤਾਂ ਹੀ ਆ ਸਕਦੇ ਹੈ ਅੱਗੇ ਉਹ ਪੋਸਟ ਗ੍ਰੈਜੂਏਸ਼ਨ, ਮਤਲਬ ਕਹਿੰਦੇ ਅਸੀਂ ਮਾਸਟਰਸ ਦੀ ਪੜ੍ਹਾਈ ਲਈ ਆ ਰਹੇ ਹੈਗੇ। ਜਿਹਦੀ ਗ੍ਰੈਜੂਏਸ਼ਨ ਹੀ ਹੁੰਦੇ ਹੈਗੇ ਉਹਨੂੰ ਤਾਂ ਪਹਿਲਾਂ 3 ਸਾਲ ਹੋਣੇ ਪਊਗੇ, 3 ਸਾਲਾਂ ਦੇ ਬਾਅਦ 'ਚ ਉਹਨਾਂ ਦੀ ਹੁਣ ਪੋਸਟ ਗ੍ਰੈਜੂਏਸ਼ਨ ਦੇ ਨਾਲ ਹੁਣ ਤਾਂ ਪੋਸਟ ਸਟੱਡੀ ਵੀ ਹੋ ਚੁੱਕਿਆ ਹੈਗਾ, ਸਿਰਫ ਤਾਂ ਹੀ ਜਾ ਕੇ 7 ਸਾਲ ਦੇ ਹੈਗੇ। ਵਿੱਚ ਵਿਚਾਲੇ ਕਿਸ ਨੇ ਆਉਣਾ ਹੈਗਾ ਤਾਂ ਸਿਰਫ ਇੱਕ ਵਿਜ਼ਟਰ ਵੀਜ਼ੇ ਲਈ, ਤਾਂ ਉਹ ਵੀ ਮੈਂ ਕਹੂੰਗਾ ਇੰਨੀ ਆਸਾਨੀ ਦਾ ਨਹੀਂ ਮਿਲਦਾ ਹੈਗਾ। ਸੋ ਜਿਹਦੇ ਏਜੰਟ ਕਹਿੰਦੇ ਹੈਗੇ ਆ ਤੁਸੀਂ ਡਿਗਰੀ ਪੰਜ ਚਲ ਜਾਓ ਤਾਂ ਤੁਹਾਡੇ ਪਿੱਛੇ ਤੁਹਾਡਾ ਹਸਬੈਂਡ ਵਾਈਫ ਆ ਸਕਦੇ ਹੈਗੇ, ਇਹ ਬਿਲਕੁਲ ਗਲਤ ਹੈਗੀ ਹੈ। ਇੱਧਰ ਯੂਕੇ 'ਚ ਕੋਈ ਕਾਨੂੰਨ ਨਹੀਂ ਹੈਗਾ, ਇਹ ਵੀ ਚੀਜ਼ਾਂ ਗਲਤ ਦਿੱਤੀ ਜਾਂਦੀ ਹੈਗੀ ਹੈ। ਦੂਸਰੀ ਕੀ ਦੱਸੀ ਜਾਂਦੀ ਹੈਗੀ ਹੈ, ਚਲੋ ਉੱਥੇ ਜਾ ਕੇ ਕਿ ਤੁਸੀਂ ਨਹੀਂ ਪੜ੍ਹਨਾ ਹੈਗਾ, ਉੱਥੇ ਜਾ ਕੇ ਬੇਬੀ ਬਣਾ ਲਓ। ਉੱਥੇ ਇੱਕ ਵਕੀਲ ਇੱਕ ਗੋਪਾਲ ਹੈਗਾ, ਉਹਨੇ ਇੱਕ MKA ਦਾ ਕੇਸ ਦਿੱਤਾ ਸੀ ਤਾਂ ਸ਼ਾਇਦ ਤੁਸੀਂ ਉਸ ਬੇਸ ਦੇ ਉੱਪਰ ਪੱਕੇ ਹੋ ਜੂਗੇ। ਚਲੋ ਅੱਗੇ ਬੇਬੀ ਹੋ ਵੀ ਜਾਂਦਾ ਹੈਗਾ
5 ਸਾਲ ਦੇ ਬਾਅਦ ਚ ਪੀਆਰ ਮਿਲਦੀ ਹੈਗੀ ਹੈ। ਹੁਣ ਜਿਹੜੇ ਬੱਚੇ ਕਿ ਆ ਵੀ ਰਹੇ ਹੈਗੇ ਆ ਤੇ ਜੋ ਸੋਚਦੇ ਕਿ ਯੂਕੇ ਜਾ ਕੇ ਮੈਂ ਪੀਆਰ ਵੀ ਲੈ ਲਈਏ, ਚਲੋ ਇਹ ਵੀ ਹੁਣ ਦੇਖ ਲਈ ਪੀਆਰ ਦਾ ਰਸਤਾ ਕੀ ਹੈ, ਇਹ ਵੀ ਦੱਸਿਆ ਜਾਂਦਾ ਉੱਥੇ ਜਾ ਕੇ ਵਰਤੋਂ ਲੈ ਕੇ ਤੁਸੀਂ ਪੀਆਰ ਆਪਣੀ ਅਪਣਾ ਸਕਦੇ ਹੋ। ਬੱਚਾ ਪਲਵਾਉਂਦਾ ਹੈਗਾ ਪਲਵ ਤੇ ਡਿਗਰੀ ਕਰਦਾ ਉਹਨੂੰ 3 ਸਾਲ ਦਾ ਵੀਜ਼ਾ ਆ, ਅੱਗੇ ਐਮ ਏ ਕਰਵਾਉਂਦਾ ਹੈਗਾ ਉਹਨੂੰ 1 ਸਾਲ। ਜਿਹੜੀ ਪੋਸਟ ਸਟੱਡੀ ਵਰਕ ਹੈਗਾ ਆ, ਜਿਹਦੀ ਆਪਾਂ ਗ੍ਰੈਜੂਏਟ ਸਕੀਮ ਦੀ ਗੱਲ ਕਰਦੇ ਹੈਗੇ ਆ, ਇਹ ਜੋ ਹੁਣ ਸਪਟੈਂਬਰ 'ਚ ਬੱਚੇ ਆਉਂਦੇ ਆ ਤਾਂ ਮੋਲੇ ਸਪਟੈਂਬਰ 'ਚ ਗ੍ਰੈਜੂਏਟ ਹੁੰਦੇ ਆ ਉਹਨੂੰ ਲਾਗੂ ਆ, ਜੋ ਹੁਣ ਦੇ ਬੱਚੇ ਆ ਉਹਨੂੰ ਲਾਗੂ ਨਹੀਂ ਹੈਗੇ, ਤਾਂ ਲਾਗੂ ਹੋਊਗਾ ਇੱਕ ਗ੍ਰੈਜੂਏਸ਼ਨ 2021 ਸਪਟੈਂਬਰ ਦੇ ਬਾਅਦ 'ਚ ਹੋ ਗਈ। ਸੋ ਪਹਿਲਾਂ ਤਾਂ ਬੱਚਾ 2 ਸਾਲ ਜਾਂ 3 ਸਾਲ ਪੜ੍ਹੂਗਾ, ਉਹਨੂੰ ਤਕਰੀਬਨ ਮੈਂ ਕਹੂੰਗਾ 30 ਤੋਂ ਲੈ ਕੇ 40 ਲੱਖ ਪਹਿਲਾਂ ਤਾਂ ਆਪਣੀ ਟਿਊਸ਼ਨ ਦੇ ਫੀਸ ਦੇ ਉੱਪਰ ਖਰਚਾ ਕਰੂਗਾ। ਪਹਿਲਾਂ ਦੱਸਿਆ ਗਿਆ ਕੰਮ ਨਾਲ ਤੁਹਾਨੂੰ ਕੰਮ ਦੀ ਇਜਾਜ਼ਤ ਨਹੀਂ ਹੈਗੀ, ਉਹ ਵੀ ਪਾਰਟ ਟਾਈਮ। ਹੁਣ ਉਹਦੇ ਬਾਅਦ ਕੀ ਹੋਊਗਾ, 2 ਸਾਲ ਦਾ ਪੋਸਟ ਸਟੱਡੀ ਵਰਕ, ਤੁਹਾਡੇ ਤਕਰੀਬਨ 5 ਤੋਂ ਲੈ ਕੇ 4 ਸਾਲ ਹੋ ਗਏ। ਉਹਦੇ ਬਾਅਦ ਤੁਹਾਨੂੰ ਵਰਕ ਪਰਮਿਟ ਲੈਣਾ ਪਊਗਾ ਕਿਸੇ ਇੰਪਲੋਇਰ ਤੋਂ ਜੋ ਸਪੋਂਸਰ ਲਾਇਸੈਂਸ ਹੋਲਡਰ ਹੈਗਾ, ਉਹ ਅਗੇ ਤੁਹਾਨੂੰ ਕੰਮ ਦੇਣ ਨੂੰ ਤਿਆਰ ਹੈਗਾ ਤਾਂ ਤੁਹਾਡੀ ਸੈਲਰੀ 25,000 ਤੋਂ ਉੱਪਰ ਦੇਣ ਨੂੰ ਤਿਆਰ ਹੈਗਾ, ਤੁਹਾਨੂੰ ਉਸੇ ਇੰਪਲੋਈ ਲਈ ਲਗਾਤਾਰ 5 ਸਾਲ ਕੰਮ ਕਰਨਾ ਪਊਗਾ। ਹੁਣ ਗਿਣਤੀ ਕਿੰਨੀ ਹੋ ਗਈ, 3, 2, 5 ਤੇ 5, 10, 9 ਤੋਂ ਲੈ ਕੇ 10 ਸਾਲ ਯੂਕੇ 'ਚ ਰਹਿ ਕੇ ਕੰਮ ਕਰਕੇ ਕਾਨੂੰਨੀ ਤੌਰ 'ਤੇ ਰਹਿ ਕੇ ਤਾਂ ਜਾ ਕੇ ਤੁਹਾਨੂੰ ਪੀ ਆਰ ਮਿਲਣੀ ਹੈ। ਜਿਹੜੇ ਏਜੰਟ ਕਹਿੰਦੇ ਜਾਂਦੇ ਜਾਂਦੇ ਤੁਹਾਨੂੰ 2 ਸਾਲ ਬਾਅਦ 'ਚ ਵਰਕ ਪਰਮਿਟ ਮਿਲ ਕੇ ਤੁਹਾਨੂੰ ਪੀ ਆਰ ਮਿਲ ਜਾਣੀ ਹੈ, ਇਹ ਬਿਲਕੁਲ ਗਲਤ ਹੈਗਾ। ਮੈਂ ਤਾਂ ਸਿਰਫ ਇਹ ਕਹੂੰਗਾ ਤੁਹਾਨੂੰ, ਜਿਹਦੇ ਬੱਚੇ ਮੈਂ ਕਹੂੰਗਾ 2008 ਤੋਂ ਲੈ ਕੇ 2012 ਆਏ ਸੀ, ਜਿਹਨੇ ਇੱਥੇ ਯੂਨੀਵਰਸਿਟੀਆਂ ਬੰਦ ਹੋ ਗਏ ਸੀ, ਕੈਸ਼ ਔਫਰ ਵਿਡੋ ਹੋ ਚੁੱਕੇ ਸੀ, ਟੋਈ ਦਾ ਟੈਸਟ ਦਿੱਤਾ ਸੀ, ਤੁਸੀਂ ਉਹਨੂੰ ਪੁੱਛਿਓ ਉਹਨਾਂ ਦੇ ਹਾਲਾਤ ਯੂਕੇ 'ਚ ਕੀ ਸੀ, ਜਿਹੜੇ ਕੱਚੇ ਰਹੇ ਸੀ, ਓਵਰਸਟੇ ਹੋਏ ਸੀ, ਜਿਹਨਾਂ ਦੇ ਵਿਆਹ ਹੋ ਗਏ ਸੀ, ਬੱਚੇ ਹੋ ਗਏ ਸੀ, ਸਿਰਫ ਇੱਕ ਐਮ ਕੇ ਦਾ ਕੇਸ ਸੀ ਜਾਂ ਸ਼ਾਇਦ ਉਹਨੂੰ ਬਚਾਇਆ ਸੀ, ਅਦਰਵਾਈਜ਼ ਉਹਨੂੰ ਵੀ ਇੱਕ 20 ਸਾਲ ਦੇ ਬਾਅਦ 'ਚ ਗੈਰ ਕਾਨੂੰਨੀ ਕੱਚੇ ਰਹਿਣ ਦੇ ਵਿੱਚ ਉਹਨੂੰ ਇਜਾਜ਼ਤ ਮਿਲਦੀ ਸੀ। ਆਪਾਂ ਹੁਣੇ ਦੇਖਿਆ ਗਿਆ ਥੋੜ੍ਹੇ ਚਿਰ ਪਿਛਲੀ ਗੱਲ ਹੈਗੀ ਸੀ, ਯੂਕੇ ਸੁਣਿਆ ਹੈਗਾ ਸਟੂਡੈਂਟਸ 3 ਜਣੇ ਸੀ ਜੋ ਇੱਕ ਦੂਜੇ ਨੂੰ ਕਤਲ ਕਰਕੇ ਸੀ ਚਾਕੂ ਮਾਰ ਮਾਰ ਕੇ। ਉਹ ਵੀ ਵਿਚਾਰੇ ਕੱਚੇ ਸਟੂਡੈਂਟ ਆਏ ਸੀ, ਰਹਿੰਦੇ ਸੀ, ਆਪਣੀ ਕਮਾਈ ਕਰਦੇ ਸੀ, ਪੈਸੇ ਉੱਪਰ ਲੜਾਈ ਹੋ ਚੁੱਕੀ ਹੈਗੀ ਆ। ਇਹ ਤਾਂ ਹਾਲਾਤ ਹੈਗੇ ਸਾਡੇ ਜੋ ਆ ਰਹੇ ਹੈਗੇ ਜੋ ਕੱਚੇ ਰਹਿੰਦੇ ਹੈਗੇ ਆ, ਠੀਕ ਹੈ। ਦੂਸਰੇ ਪਾਸੇ ਇੱਕ ਹੋਰ ਵੀ ਇੱਕ ਸਟੂਡੈਂਟ ਸੀ ਜਿਹਦੀ ਡੈਥ ਹੋ ਗਈ ਸੀ ਨੋਟਿੰਗ 'ਚ, ਉਹਨੂੰ ਤਾਂ ਕਮ ਸੇ ਕਮ ਇੱਕ ਵੀਡੀਓ ਵੀ ਹੋਈ ਸੀ ਜਿਹਦੇ ਵਿੱਚ ਹਜ਼ਾਰਾਂ ਦੇ ਵਿੱਚ ਆਪਣੇ ਜਾ ਕੇ ਨੇ ਜੋ ਸਬੂਤ ਦੇ ਨਾਲ ਨਾਲ ਆਪਣੀ ਹਮਦਰਦੀ ਭਰੀ ਆ। ਜੇ 3 ਪੁੜੇ ਹੋਏ ਹੈਗੇ ਆ ਉਹਦੇ ਵਿਜੂਅਲ ਤਾਂ ਮੈਂ ਅੱਜ ਤੱਕ ਦੇਖਿਆ ਨਹੀਂ ਹੈਗਾ। ਸੋ ਸਰਕਮਸਟੈਂਸਿਸ ਜੋ ਹੈਗੇ ਸਟੂਡੈਂਟਸ ਦੇ ਯੂਕੇ ਆਉਣ ਵਾਸਤੇ, ਪਲੀਜ਼ ਤਿਆਰੀ ਦੇ ਨਾਲ ਆਓਗੇ। ਹੁਣ ਇੱਥੇ ਪਤਾ ਲੱਗ ਜਾਂਦਾ ਜੋ ਬੱਚਾ ਅਗਰ ਨਵਾਂ ਤਾਂ ਜੋ ਕੱਪੜੇ ਪਾਏ ਹੁੰਦੇ ਹੈਗੇ ਆ, ਬੋਲਣ ਦਾ ਢੰਗ, ਕੰਮ ਮੰਗਣ ਦਾ ਢੰਗ, ਬਿਕੋਜ਼ ਕਈ ਵਾਰੀ ਪੰਜਾਬੀ ਪੰਜਾਬੀ 'ਚ ਰਹਿਣਾ ਚਾਹੁੰਦਾ ਹੈਗਾ, ਪੰਜਾਬੀ ਕਈ ਵਾਰੀ ਇੰਗਲਿਸ਼ ਸਿੱਖੇ ਤਰੱਕੀ ਕੰਮ 'ਚ ਕਈ ਵਾਰੀ ਪਿੱਛੇ ਰਹਿੰਦਾ। ਹਾਲੇ ਤੱਕ ਅੱਗੇ ਦੇਖਿਆ ਜਾਏ ਜੋ ਪੋਸਟ ਸਟੱਡੀ ਵਰਕ ਦਾ ਕਾਨੂੰਨ ਸ਼ੁਰੂ ਹੋਇਆ ਸੀ, ਪ੍ਰੀਤੀ ਪਲਤੈਨ ਨੇ ਜੋ ਇੱਥੇ ਦੀ ਹੁਣ ਹੋਮ ਸੈਕਟਰੀ ਹੈਗੀ ਆ, ਉਹਨੇ ਆਪਣੇ ਬਿਆਨਾਂ 'ਚ ਕਿਹਾ ਗਿਆ ਸੀ, ਕਹਿੰਦੇ ਆਪਾਂ ਚਾਹੁੰਦੇ ਹੈਗੇ ਇੰਡੀਅਨ ਸਟੂਡੈਂਟਸ ਇੱਥੇ ਆਏ ਬਿਕੋਜ਼ ਉਹ ਵਧੀਆ ਤਰੱਕੀ ਕਰਦੇ ਹੈਗੇ ਆ, ਵਧੀਆ ਪੜ੍ਹਦੇ ਆ, ਕੈਂਬ੍ਰਿਜ, ਆਕਸਫੋਰਡ, ਲੰਡਨ ਦੇ ਜੋ ਇੱਥੇ ਦੇ ਮੇਨ ਯੂਨੀਵਰਸਿਟੀਜ਼ ਹੈਗੇ ਆ ਉੱਥੇ ਜਾ ਕੇ ਪੜ੍ਹਦੇ ਬਾਅਦ 'ਚ ਇੱਥੇ ਆਈਟੀ ਸੈਕਟਰ ਵਿੱਚ, ਹੈਲਥ ਸੈਕਟਰ, ਡਾਕਟਰਸ, ਨਰਸਿਸ, ਡੈਂਟਿਸਟ ਰੂਪ ਵਿੱਚ ਕੰਮ ਕਰਕੇ ਤਰੱਕੀ ਕਰ ਸਕਦੇ ਹੈਗੇ। ਇਹ ਕਿ ਆਪਾਂ ਲੇਬਰ ਆ ਕੇ ਕੰਮ ਕਰਨੀ ਹੈਗੀ ਤਾਂ ਆਪਾਂ ਲੇਬਰ ਚੁੱਕੇ ਰਹਿਣਾ ਹੈਗਾ, ਅਤੇ ਇਹ 'ਚ ਮੈਂ ਕਹਿੰਦਾ ਸਿਰਫ ਤੁਹਾਡਾ ਨੁਕਸਾਨ ਹੋਣਾ। ਟਿਊਸ਼ਨ ਦੀ ਫੀਸ ਮੈਂ ਫਿਰ ਕਹਿੰਦਾ 3 ਸਾਲ ਦੀ ਪੜ੍ਹਾਈ 40 ਤੋਂ ਲੈ ਕੇ 45 ਲੱਖ ਔਨ ਐਵਰੇਜ ਤੁਹਾਡੀ ਫੀਸ ਹੈਗੀ ਆ। ਇੱਕ ਤਾਂ ਸੋਚਦੇ ਇੱਥੇ ਆ ਕੇ ਕੰਮ ਕਰਕੇ ਆਪਾਂ ਆਪਣੇ ਪੈਸੇ ਪੂਰੇ ਕਰ ਸਕਦੇ ਹੈਗੇ ਆ, ਤਾਂ ਇਹੀ ਚੀਜ਼ ਤੁਹਾਡੀ ਏਜੰਟਾਂ ਨੇ ਇੰਡੀਆ 'ਚ ਕਹੀ ਹੈਗੀ ਆ, ਪਲੀਜ਼ ਦੁਬਾਰਾ ਸੋਚਿਓ। ਮੈਨੂੰ ਵੀ ਬੜਾ ਚਿਰ ਹੋ ਗਿਆ ਸਟੂਡੈਂਟ ਦੇ ਵੀਜ਼ੇ ਕਰਦੇ ਨੂੰ, ਹਮੇਸ਼ਾ ਮੈਂ ਕਿਹਾ ਹੈਗਾ ਸਟੂਡੈਂਟ ਵੀਜ਼ੇ ਕਦੇ ਬੰਦ ਨਹੀਂ ਹੋਏ ਸੀ, ਸਿਰਫ ਹੁਣ ਉਹੀ ਰਸਤਾ ਰਹਿ ਗਿਆ ਸੀ ਉਸ ਬੱਚੇ ਜੋ ਐਕਚੁਅਲ ਰਿਐਲਿਟੀ 'ਚ ਆ ਕੇ ਪੜ੍ਹਨਾ ਚਾਹੁੰਦੇ ਸੀ, ਪੜ੍ਹ ਕੇ ਆਪਣੀ ਤਰੱਕੀ ਕਰਾਉਣਾ ਚਾਹੁੰਦੇ ਸੀ, ਤਰੱਕੀ ਕਰਾ ਕੇ ਜਾਂ ਵਾਪਸ ਇੰਡੀਆ ਜਾਣਾ ਚਾਹੁੰਦੇ ਸੀ ਜਾਂ ਅਗਲੇ ਵਰਗ। ਹੁਣ ਜਿਹਦੇ ਬੱਚੇ ਇੱਥੇ ਆ ਕੇ ਸੋਚਦੇ ਚਲੋ ਆਪਾਂ ਸਾਲ ਕਰਾ ਕੇ ਕੈਨੇਡਾ ਆਸਟ੍ਰੇਲੀਆ ਚਲ ਜਾਈਏ, ਹਾਂ ਰਸਤਾ ਤਾਂ ਹੈਗਾ ਪਰ ਗੱਲ ਤਾਂ ਦੁਬਾਰਾ ਉੱਥੇ ਆ ਗਈ ਹੈਗੀ, ਪਹਿਲਾਂ ਸਾਲ ਤਾਂ ਕੰਪਲੀਟ ਕਰਨਾ ਹੀ ਪਊਗਾ। ਸੋ ਇਹ ਚੀਜ਼ਾਂ ਹੈਗੀਆਂ ਸਟੂਡੈਂਟਸ ਬਾਰੇ, ਇਹਦੀ ਜਾਣਕਾਰੀ ਕਿ ਹਾਲੇ ਵੀ ਤੁਹਾਨੂੰ ਤਸੱਲੀ ਨਹੀਂ ਹੈਗੀ, ਤਾਂ ਮੈਂ ਇਹ ਕਹੂੰਗਾ ਆਉਂਦੇ ਆਉਂਦੇ ਹਫ਼ਤੇ 'ਚ ਮੇਰੇ ਫੇਸਬੁੱਕ, ਮੇਰੇ ਸੋਸ਼ਲ ਮੀਡੀਆ ਦੇਖਿਓ, ਬਿਕੋਜ਼ ਬੱਚੇ ਜੋ ਯੂਕੇ ਆਏ ਪੰਜਾਬ ਤੋਂ, ਹੌਲੀ ਹੌਲੀ ਉਹਨਾਂ ਦੀ ਵੀ ਇੰਟਰਵਿਊ ਕਰਾਉਣ ਦੀ ਕੋਸ਼ਿਸ਼ ਕਰਾਂ, ਦੇਖਣ ਵਾਸਤੇ ਉਹਦਾ ਐਕਸਪੀਰੀਅੰਸ ਕੀ ਹੈਗਾ, ਉਹਦੇ ਵਿਚਾਰ ਕੀ ਹੈਗਾ। ਹਲੇ ਤਾਂ ਮੈਂ ਬੈਠਾ ਬੈਠਾ ਮੈਂ ਹੀ ਦੱਸਦਾ ਕਿ ਬੱਚੇ ਮੈਨੂੰ ਆ ਕੇ ਕਹਿੰਦੇ ਆਪਾਂ ਵਾਪਸ ਚੱਲਦੇ ਹੈਗੇ ਆ, ਸਾਡੇ ਕੋਲ ਪੜ੍ਹਾਈ ਪੂਰੀ ਨਹੀਂ ਕਰ ਹੁੰਦੀ ਹੈਗੀ, ਆਪਾਂ ਗਲਤੀ ਕੀਤੀ ਯੂਕੇ ਆਉਣ ਵਾਸਤੇ। ਉਹ ਤਾਂ ਸਿਰਫ ਉਹਨਾਂ ਦੇ ਐਕਸਪੀਰੀਅੰਸ ਜੋ ਮੇਰੇ ਸਾਹਮਣੇ ਆ ਰਹੇ ਹੈਗੇ ਆ। ਹਾਂ ਵਧੀਆ ਬੱਚੇ ਵੀ ਆ ਰਹੇ ਹੈਗੇ ਜਿਹਨੂੰ ਐਕਚੁਅਲ ਪੜ੍ਹਾਈ ਦਾ ਤਰੱਕੀ ਦਾ ਵੀ ਮੌਕਾ ਹੈਗਾ, ਪਰ ਸੋਚ ਸਮਝ ਕੇ ਕਦਮ ਚੁੱਕੋ। ਅਗਲੀ ਬ੍ਰੈਕਸਿਟ ਦੀ ਬਿਮਾਰੀ ਮੈਂ ਗੱਲ ਛੇੜੀ ਸੀ, ਮੈਂ ਫਿਰ ਤੋਂ ਦੱਸਦਾ 31 ਜਨਵਰੀ 2020 ਫਾਈਨਲੀ ਇੱਦਾਂ ਲੱਗਦਾ ਹੈਗਾ ਬੋਰਿਸ ਜੌਨਸਨ ਨੂੰ ਆਪਣੀ ਬ੍ਰੈਕਸਿਟ ਮਿਲ ਜਾਣੀ ਹੈਗੀ ਹੈ। ਪਰ ਇਹਦਾ ਨਤੀਜਾ ਕੀ ਹੈ, ਇਹ 'ਚ ਕੀ ਅਸਰ ਪੈਂਦਾ ਹੈਗਾ ਸਾਡੀ ਪੰਜਾਬੀ ਕਮਿਊਨਿਟੀ ਦੇ ਵਿੱਚ? ਚਲੋ ਰਿਐਲਿਟੀ ਤਾਂ ਹੈਗਾ ਜੋ ਇੰਡੀਅਨ ਜੋ ਇੰਡੀਆ ਤੋਂ ਆਉਣਾ ਚਾਹੁੰਦੇ ਹੈਗੇ ਆ, ਯੂਕੇ 'ਚ ਰਹਿਣ ਵਾਸਤੇ ਇੱਥੇ ਜੋ ਆਏ ਹੈਗੇ ਆ, ਕੱਚੇ ਆ, ਓਵਰਸਟੇ ਹੋਏ ਆ, ਸਟੂਡੈਂਟਸ ਆਏ ਹੈਗੇ ਆ, ਵਰਕ ਪਰਮਿਟ ਦਿੰਦੇ ਆ, ਉਹਨਾਂ ਨੂੰ ਕੋਈ ਅਸਰ ਨਹੀਂ ਪੈਣਾ ਹੈਗਾ। ਕਿਉਂ?
ਬ੍ਰੈਕਸਿਟ ਸਿਰਫ ਯੂਰੋਪੀਅਨ ਹੈਗੇ ਆ, ਸਿਰਫ ਉਹਨਾਂ ਨੂੰ ਇਫੈਕਟ ਪੈਂਦਾ ਸੀ, ਬਿਕੋਜ਼ ਇਹ ਕਹਿੰਦੇ ਸੀ ਸਾਰਿਆਂ ਨੂੰ ਕਾਨੂੰਨ ਹੁਣ ਆਪਾਂ ਬਰਾਬਰ ਇੱਕ ਲੈਵਲ ਤੇ ਕਰ ਦੇਣਾ ਹੈਗਾ। ਹਾਂ, ਜੋ ਯੂਰਪ ਸਾਰੇ ਭੈਣ ਭਰਾ, ਬੇਸ਼ੱਕ ਇਟਲੀ, ਸਪੇਨ, ਜਰਮਨੀ, ਫਰਾਂਸ ਰਹਿੰਦੇ ਹੈਗੇ ਆ, ਹਾਂ ਉਹਨਾਂ 'ਤੇ ਅਸਰ ਪੈ ਸਕਦਾ। ਕੀ ਅਸਰ ਪੈਣਾ ਹੈਗਾ? ਪਹਿਲੀ ਚੀਜ਼ ਆ 31 ਜਨਵਰੀ 2020 ਨੂੰ ਬ੍ਰੈਕਸਿਟ ਹੀ ਹੋਣਾ, ਰਾਤੋਂ ਰਾਤ ਉਹਨਾਂ ਲਈ ਕੋਈ ਕਾਨੂੰਨ ਨਹੀਂ ਚੇਂਜ ਹੋਣਾ ਹੈਗਾ। ਜੋ ਯੂਰੋਪੀਅਨ ਹਲੇ ਵੀ ਹੋਣਾ ਚਾਹੁੰਦੇ, ਇਹ ਕਹਿੰਦੇ ਆ ਤੁਹਾਨੂੰ ਟ੍ਰਾਂਜੈਕਸ਼ਨਲ ਪੀਰੀਅਡ ਦੇਣ ਲੱਗੇ ਹੈਗੇ, ਜਿਹਦੇ ਵਿੱਚ ਸਾਰੀ ਪਾਲਿਸੀਆਂ, ਸਾਰੇ ਕਾਨੂੰਨ ਨੂੰ ਇੱਕ ਮੌਕਾ ਮਿਲਣਾ ਹੈਗਾ ਚੇਂਜ ਕਰਨ ਵਾਸਤੇ, ਰਾਤੋਂ ਰਾਤੋਂ ਹੋਣਾ ਨਹੀਂ ਹੈਗਾ। ਸੋ 31 ਦਸੰਬਰ 2020, ਮਤਲਬ ਕਹਿਣ ਵਾਸਤੇ 11 ਮਹੀਨੇ ਹੋਰ ਹੈਗੇ ਜੋ ਯੂਰਪ 'ਚ ਭੈਣ ਭਰਾ ਕੇ ਹਲੇ ਵੀ ਹੋਣਾ ਚਾਹੁੰਦੇ, ਜਿਹਨਾਂ ਕੋਲ ਯੂਰੋਪੀਅਨ ਪਾਸਪੋਰਟ ਹੈਗੇ। ਹਰ ਇੱਕ ਨੂੰ ਸੈਟਲ ਤਾਂ ਪਈ ਸੈਟਲ ਸਟੇਟਸ ਹੈ, ਜੋ ਇੱਥੇ ਤੱਕ ਰੈਜੀਡੈਂਸ ਕਾਰਡ ਵਾਂਗੂ ਇੱਕ ਆਈਟੀ ਕਹਿੰਦੇ ਤੁਹਾਨੂੰ ਲੈਣੀ ਚਾਹੀਦੀ ਹੈਗੀ, ਉਹ ਹਰ ਇੱਕ ਨੂੰ ਲੈਣੀ ਪਊਗੀ, ਪਰ ਉਹ ਵੀ ਤੁਹਾਡੇ ਕੋਲ ਟਾਈਮ ਹੈਗਾ ਜੂਨ 2021 ਤੱਕ। ਸੋ ਇਹਦਾ ਸੋਚੋ ਤੁਹਾਨੂੰ 31 ਜਨਵਰੀ ਤੱਕ ਹੀ ਟਾਈਮ ਹੈਗਾ। ਪ੍ਰੋਬਲਮ ਤਾਂ ਸਭ ਤੋਂ ਵੱਡੀ ਜੋ ਇਸ਼ੂ ਬਣਨੀ ਹੈਗੀ ਹੈ, ਜੋ ਇੱਥੇ ਯੂਰੋਪੀਅਨ ਭੈਣ ਭਰਾ ਆ ਕੇ ਸੈਟਲ ਹੋਏ ਹੈਗੇ, ਜੋ ਆਪਣੇ ਰਿਸ਼ਤੇਦਾਰ ਇੰਡੀਆ ਤੋਂ, ਇਟਲੀ ਤੋਂ ਜਾਂ ਸਪੇਨ ਤੋਂ ਜਾਂ ਬਾਕੀ ਮੁਲਕ ਰਿਸ਼ਤੇਦਾਰ ਚੁਣਦੇ ਆ, ਉਹ ਜੋ ਸਿਸਟਮ ਹੈਗਾ ਉਹ 31 ਜਨਵਰੀ ਨੂੰ ਬੰਦ ਹੋਏਗਾ। ਕਾਨੂੰਨ ਦੇ ਤਹਿਤ ਟੋਟਲੀ ਕਲੀਅਰ ਤਾਂ ਹੋਇਆ ਨਹੀਂ ਹੈਗਾ, ਪਰ ਅੱਗੇ ਵਧਾਤੀ ਤਾਂ ਵਧਾਤੀ, ਪਰ ਅਦਰਵਾਈਜ਼ 31 ਜਨਵਰੀ ਲਾਸਟ ਡੇ ਹੋਣੀ ਆਪੇ ਡਿਪੈਂਡੈਂਸ ਨੂੰ ਸੱਦਣ ਵਾਸਤੇ। ਬਾਕੀ ਕਾਨੂੰਨ ਦੇ ਵਿੱਚ ਕੀ ਪਾਲਿਸੀ ਨਿਕਲੀ ਹੈਗੀ ਇਹ ਵੀ ਹੋਪਫੁਲੀ ਤੁਹਾਨੂੰ ਨੈਕਸਟ ਵੀਕ ਦੇ ਬਾਅਦ ਦੱਸੂਗੇ, ਜਦੋਂ ਬੋਰਿਸ ਜੌਨਸਨ ਦੇ ਬਿਆਨ ਵਗੈਰਾ ਆਉਣ ਲੱਗ ਜਾਂਦੇ ਹੈਗੇ। ਅਗਲੇ ਵਿਜ਼ਟ ਦੀ ਬੜੀ ਇਨਕੁਆਇਰੀ ਆ ਰਹੀ ਹੈ, ਇਨਫੈਕਟ ਮੈਂ ਹੁਣ ਇੰਡੀਆ ਵੀ ਆ ਰਿਹਾ ਹੈਗਾ, ਮੈਂ ਤਕਰੀਬਨ ਨੈਕਸਟ ਵੀਕ ਮੰਡੇ ਤੋਂ ਲੈ ਕੇ ਫਰਾਈਡੇ ਤੱਕ ਮੈਂ ਜਲੰਧਰ ਹੋਣਾ ਹੈਗਾ, ਜਿਹਨਾਂ ਲੋਕਾਂ ਨੇ ਸਾਰੇ ਆਪਣੇ ਕੇਸਿਸ ਲਵਾਉਣੇ ਹੈਗੇ ਵਿਜ਼ਟ ਦੇ ਰੂਪ ਦੇ ਵਿੱਚ, ਸਟੂਡੈਂਟ ਦੇ ਰੂਪ ਦੇ ਵਿੱਚ, ਵਰਕ ਪਰਮਿਟ, ਇੱਕ ਆਂਟਰਪ੍ਰਨਰ ਸਕੀਮ ਬੰਦ ਹੋ ਕੇ ਇੱਕ ਨਵੀਂ ਸੋਲ ਰੈਪਸਮ ਸ਼ੁਰੂ ਹੋਈ ਹੈ, ਆ ਕੇ ਮਿਲ ਸਕਦੇ ਆ। ਮਗਰ ਸਭ ਤੋਂ ਜ਼ਿਆਦਾ ਇਨਕੁਆਇਰੀਜ਼ ਮੈਨੂੰ ਕੀ ਮਿਲਦੀ ਸਾਰੇ ਪੰਜਾਬ ਦਫ਼ਤਰ 'ਚੋਂ, ਵਿਜ਼ਟਰ ਲੋਕਾਂ ਨੂੰ ਨਾ ਹੋ ਚੁੱਕੀ ਹੈਗੀ ਹੈ, ਕੀ ਕਰੀਏ? ਰਿਫਿਊਜ਼ਲ ਲੈਟਰ 'ਚ ਲਿਖਿਆ ਹੁੰਦਾ ਹੈ ਨੋ ਰਾਈਟ ਟੂ ਅਪੀਅਲ, ਨੋ ਐਡਮਿਨ ਰਿਵਿਊ, ਕੀ ਕਰੀਏ? ਹੁਣ ਨਾ ਹੋ ਚੁੱਕੀ ਹੈਗੀ, ਕਾਗਜ਼ ਸਾਰੇ ਲਾਏ ਸੀ, ਇਮੀਗ੍ਰੇਸ਼ਨ ਚੰਗੀ ਤਰ੍ਹਾਂ ਦੇਖਿਆ ਹੀ ਨਹੀਂ ਹੈਗਾ। ਇਹ ਸਵਾਲ ਅਤੇ ਇਹ ਜਵਾਬ ਮੈਨੂੰ ਵਾਰ ਵਾਰ ਮਿਲਦੇ ਹੈਗੇ। ਮੈਂ ਮੰਨਦਾ ਹੈਗਾ ਨੋ ਰਾਈਟ ਟੂ ਅਪੀਅਲ ਅਤੇ ਨੋ ਐਡਮਿਨ ਰਿਵਿਊ ਹੈਗੀ, ਜੋ ਵਿਜ਼ਟਰ ਰਿਫਿਊਜ਼ ਹੋ, ਜੋ ਯੂਕੇ ਵਾਲਾ ਚਾਹੁੰਦੇ ਘੁੰਮਣ ਫਿਰਨ ਵਾਸਤੇ ਜਾਂ ਪਾਕਿਸਤਾਨ ਮਿਲਣ, ਕੀ ਕਰ ਸਕਦੇ ਹਾਂ? ਚਲੋ, ਇੱਕ ਅਪੀਲ ਦਾ ਹੱਕ ਹੈ ਜੋ ਹਮੇਸ਼ਾ ਰਹਿੰਦਾ ਹੈਗਾ, ਉਹਨੂੰ ਆਪਾਂ ਕਹਿੰਦੇ ਜੁਡੀਸ਼ਲ ਰਿਵਿਊ। ਜੁਡੀਸ਼ਲ ਰਿਵਿਊ ਹੁੰਦੀ ਹੈ ਜਦੋਂ ਤੁਸੀਂ ਹਾਈ ਕੋਰਟ 'ਚ ਚੈਲੇਂਜ ਕਰਦੇ ਹੈਗੇ ਆ, ਤਾਂ ਉਹਦਾ ਇੱਕ ਪਹਿਲਾ ਹਿੱਸਾ ਨੂੰ ਕਹਿੰਦੇ ਪ੍ਰੀ ਐਕਸ਼ਨ ਪ੍ਰੋਟੋਕੋਲ, ਜਿਹਦੇ ਵਿੱਚ ਤੁਸੀਂ ਚੈਲੇਂਜ ਕਰਦੇ ਹੈਗੇ ਆ ਯੂਕੇ ਦੇ ਵਿੱਚ ਟ੍ਰੈਜਰੀ ਸਿਸਟਰ ਹਾਈ ਕੋਰਟ ਦੇ ਸਾਹਮਣੇ, ਕਹਿਣ ਵਾਸਤੇ ਇਮੀਗ੍ਰੇਸ਼ਨ ਅਫਸਰ ਦਾ ਫੈਸਲਾ ਗਲਤ ਸਹੀ, ਤਾਂ ਉਹਦੇ ਵਾਸਤੇ ਤੁਹਾਨੂੰ ਕਾਨੂੰਨੀ ਬੈਂਸ ਤੱਕ ਕਾਨੂੰਨੀ ਤੌਰ 'ਤੇ ਨਾਲ ਕਾਗਜ਼ੀ ਸਬੂਤ ਦਿਖਾਉਣੇ ਪੈਂਦੇ ਜੋ ਤੁਸੀਂ ਇਮੀਗ੍ਰੇਸ਼ਨ ਪੇਸ਼ ਕੀਤੇ ਗਏ ਸੀ। ਤਾਂ ਤੁਸੀਂ ਕਿਵੇਂ ਫੇਸਬੁੱਕ 'ਤੇ ਜਾ ਕੇ ਦੇਖੋਗੇ, ਤੁਸੀਂ ਕਈ ਡਿਸੀਜਨ ਦੇਖੋਗੇ ਜੇ ਆਪਾਂ ਓਵਰਟਰਨ ਕਰ ਚੁੱਕੇ ਹੈਗੇ ਆ, ਬਿਕੋਜ਼ ਅਗਰ ਤੁਸੀਂ ਚੈਲੇਂਜ ਕਰੋਗੇ, ਅਗਰ ਤੁਸੀਂ ਬੈਂਸ ਦਿਖਾ ਸਕਦੇ ਹੈਗੇ ਆ, ਉਹ ਡਿਸੀਜਨ ਓਵਰਟਰਨ ਕਰ ਲੈਂਦੇ ਹੈਗੇ ਆ। ਜਿਹੜੀ ਚੀਜ਼ ਮੈਂ ਪਤਾ ਕਾਫੀ ਲੋਕ ਮੰਨਦੇ ਨਹੀਂ ਹੈਗੇ, ਕਹਿੰਦੇ ਹੋ ਨਹੀਂ ਸਕਦਾ ਹੈਗਾ, ਇਹਦਾ ਇੱਕ ਤਰੀਕਾ ਵੀ ਹੈਗਾ। ਤਾਂ ਮੇਨ ਚੀਜ਼ ਮੈਂ ਹਰ ਇੱਕ ਨੂੰ ਕਹੂੰਗਾ, 3 ਚੀਜ਼ਾਂ ਮਨ 'ਚ ਰੱਖਣੀਆਂ ਵਾਲੀਆਂ ਹੈਗੀਆਂ ਜਦੋਂ ਤੁਸੀਂ ਵਿਜ਼ਟਰ ਦੀ ਐਪਲੀਕੇਸ਼ਨ ਭਰਦੇ ਆ। ਤਾਂ ਇਹ ਗੱਲ ਉਹ ਮੈਂ ਆਪਣੇ ਜੋ ਆਉਣ ਵਾਲੇ ਵਿਜ਼ਟਰ ਨੂੰ ਵੀ ਕਹੂੰਗਾ, ਅਤੇ ਨਾਲ ਮੈਂ ਇਹ ਵੀ ਕਹੂੰਗਾ ਕੰਸਲਟੈਂਸ ਏਜੰਟਸ ਜੋ ਕਿ ਪੰਜਾਬ 'ਚ ਬੈਠੇ ਆ, ਇਹ ਵੀ ਚੀਜ਼ ਤਾਂ ਪਲੀਜ਼ ਨੋਟ ਕਰੋ, ਜਦੋਂ ਤੁਸੀਂ ਫੋਰਮ ਭਰਦੇ ਆ 3 ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ ਹੈ। ਪਹਿਲੀ ਚੀਜ਼, ਜਿਹੜੇ ਆਉਣਾ ਉਹਦੀ ਮਹੀਨੇ ਦੀ ਆਮਦਨ ਕੀ ਆ, ਨੰਬਰ 2 ਮਹੀਨੇ ਦੇ ਖਰਚੇ ਕੀ ਆ, ਨੰਬਰ 3 ਖਰਚੇ ਕੱਟ ਕੇ ਮਹੀਨੇ ਦੇ ਬਚਦਾ ਕੀ ਆ। ਇਹਨੇ ਫਿਰ ਇਹ ਚੀਜ਼ਾਂ ਲੈ ਕੇ ਤੁਹਾਡੀ ਐਂਟਰੀਆਂ ਦੇਖੀਆਂ ਬੈਂਕ ਦੇ ਵਿੱਚ, ਪਿਛਲੇ 6 ਮਹੀਨੇ ਐਂਟਰੀਆਂ ਕਿੰਨੀਆਂ ਆਈਆਂ ਗਈਆਂ ਹੈਗੀਆਂ, ਤਾਂ ਉਹ ਤੁਹਾਡੇ ਫੋਨ ਜੋ ਇਹ ਇਨਕਮ ਖਰਚੇ ਤਾਂ ਬੱਚੇ ਦੇ ਨਾਲ ਮਿਲਦੇ ਹੀ ਨਹੀਂ ਮਿਲਦੇ, ਕਵਰਿੰਗ ਲੈਟਰ ਜੂ ਨਾਲ ਐਡ ਕਰਕੇ ਸਮਝਾ ਦਿਆ ਕਰੋ। ਸੋ ਕੱਲ੍ਹ ਨੂੰ ਕਿ ਇਮੀਗ੍ਰੇਸ਼ਨ ਆਫਿਸ ਨਾ ਕਰਦਾ, ਤੁਸੀਂ ਕਮ ਸੇ ਕਮ ਕਹਿ ਸਕਦੇ ਇਹ ਸਾਰੀਆਂ ਚੀਜ਼ਾਂ ਤਾਂ ਦਿਖਾਈਆਂ ਹੈਗੀਆਂ, ਤੁਸੀਂ ਨਹੀਂ ਦੇਖੀਆਂ ਹੈਗੀਆਂ, ਜਿਹਦੇ ਵਿੱਚ ਫਿਰ ਤੁਸੀਂ ਚੈਲੇਂਜ ਕਰ ਸਕਦੇ ਯੂਕੇ ਵਿੱਚ। ਇਹਨੂੰ ਕਹਿੰਦੇ ਹੈਗੇ ਜੁਡੀਸ਼ੀਅਲ ਰਿਵਿਊ। ਵਾਂਸ ਅਗੇਨ, ਇਹਦੇ ਡਿਸੀਜਨ ਜਿੰਨੇ ਵੀ ਹੈਗੇ, ਮੈਂ ਹੁਣ ਆਉਂਦੇ ਆਉਂਦੇ ਹਫ਼ਤੇ ਦੇ ਵਿੱਚ ਆਨਲਾਈਨ ਸਾਡੇ ਸੋਸ਼ਲ ਮੀਡੀਆ 'ਤੇ ਪਲੈਟਫਾਰਮ 'ਤੇ ਲਾ ਦੂੰਗਾ, ਸੋ ਲੋਕ ਦੇਖ ਵੀ ਸਕਦੇ ਹੈਗੇ ਡਿਸੀਜਨ ਕਿੱਦਾਂ ਹੁੰਦੇ ਹੈਗੇ। ਤਾਂ ਨਾਲ ਨਾਲ ਛੋਟੇ ਛੋਟੇ ਕੇਸ ਸਟੱਡੀਜ਼, ਜੋ ਸਰਕਮਸਟੈਂਸਿਸ ਜਿਹਦੇ ਹਾਲਾਤ ਇੰਡੀਆ 'ਚ ਲੋਕਾਂ ਨੇ ਦਿਖਾਏ ਸੀ ਅਤੇ ਜਿਹਦੇ ਬੇਸ ਦੇ ਉੱਪਰ ਆਪਾਂ ਓਵਰਟਰਨ ਕੀਤੇ ਆ। ਬਿਕੋਜ਼ ਅੱਗੇ ਦੇਖਿਆ ਜਾਏ ਵਿਜ਼ਟਰ ਦੇ 3-4 ਹਾਲਾਤ ਹੀ ਹੁੰਦੇ ਆ, ਜਾਂ ਤੁਸੀਂ ਖੇਤੀ ਕਰਦੇ ਹੈਗੇ ਆ ਤਾਂ ਪਰਚੀਆਂ ਦੇ ਹਿਸਾਬ ਨਾਲ ਪੈਸੇ ਤੁਹਾਡੇ ਐਂਟਰੀਆਂ ਜਮ੍ਹਾਂ ਨਹੀਂ ਹੋਈਆਂ, ਜਾਂ ਅੱਗੇ ਜਮ੍ਹਾਂ ਹੋਈਆਂ ਉਹਨੇ ਦੇਖੀਆਂ ਨਹੀਂ ਹੈਗੀਆਂ, ਜਾਂ ਤੁਸੀਂ ਸਰਕਾਰੀ ਨੌਕਰੀ ਕਰਦੇ ਹੈਗੇ ਆ ਤਾਂ ਤੁਹਾਡੀ ਪੇਅਰ ਰੈਗੂਲਰ ਜਾਂਦੀ ਹੈਗੀ ਤਾਂ ਉਹ ਨਹੀਂ ਦੇਖੀ, ਜਾਂ ਤੁਸੀਂ ਕੰਮ ਕਰਦੇ ਨਹੀਂ ਹੈਗੇ, ਤੁਸੀਂ ਡਿਪੈਂਡੈਂਟ ਹੈਗੇ ਆ ਜਾਂ ਕਿਸੇ ਇੰਡੀਆ 'ਚ ਰਿਸ਼ਤੇਦਾਰ ਦੇ ਉੱਪਰ ਜਾਂ ਬਾਹਰਲੇ ਰਿਸ਼ਤੇਦਾਰ ਉੱਪਰ। ਇਹ ਸਾਰੀਆਂ ਚੀਜ਼ਾਂ ਅੱਗੇ ਇਕੱਠੀਆਂ ਕਰਾ ਕੇ ਦਿਖਾ ਸਕਦੇ ਹੈਗੇ ਆ, ਜਿੱਤਣ ਦੇ ਚਾਂਸਿਸ ਤੁਹਾਡੇ ਵੱਧ ਜਾਂਦੇ ਆ। ਮੈਂ ਫਿਰ ਵੀ ਕਹੂੰਗਾ ਰਿਫਿਊਜ਼ਲ ਰੇਟ ਅੱਗੇ ਓਵਰਆਲ ਗਿਣਤੀ ਦੇਖੀ ਹੈ, ਬਿਕੋਜ਼ ਸਭ ਤੋਂ ਜ਼ਿਆਦਾ ਵਿਜ਼ਟਰ ਲੱਗਦੇ ਵੀ ਨਹੀਂ ਇੱਥੋਂ, ਇਹਨੇ ਜ਼ਿਆਦਾ ਵੀ ਹੈਗੇ, ਪਰ ਉਹ ਛੋਟੀ ਪਰਸੈਂਟੇਜ ਵੀ ਕਈ ਵਾਰੀ ਹਜ਼ਾਰਾਂ 'ਚ ਹੋ ਜਾਂਦੀ ਹੈਗੀ ਆ। ਲਾਸਟ ਚੀਜ਼, ਸੋਲ ਰੈਪਰਜੈਂਟੇਟਿਵ। ਕਈ ਲੋਕਾਂ ਨੇ ਮੈਨੇ ਪੋਸਟਾਂ ਦੇਖੀਆਂ ਹੈਗੀਆਂ, ਕਈ ਲੋਕ ਮੈਨੂੰ ਇਨਕੁਆਇਰੀਆਂ ਕਰਦੇ ਹੈਗੇ ਆ, ਕਹਿਣ ਵਾਸਤੇ ਆਪਾਂ ਸੁਣਿਆ ਹੈਗਾ ਯੂਕੇ ਦੇ ਵਿੱਚ ਬੰਦਾ ਬਿਜ਼ਨਸ ਦੇ ਰੂਪ ਦੇ ਵਿੱਚ ਆਪਣੀ ਫੈਮਿਲੀ ਦੇ ਨਾਲ 3 ਸਾਲ ਦਾ ਵੀ
ਅਸਲੀਅਤ ਕੀ ਆ? ਚਲੋ ਪਹਿਲੀ ਚੀਜ਼ ਇਹ ਹੈਗੀ ਆ, ਜਿਹੜੇ ਔਂਟਰਪ੍ਰਨਰ ਵੀਜ਼ਾ ਹੈਗਾ ਇਹ ਹੋ ਗਿਆ ਬੰਦ, ਪਿਛਲੇ ਸਾਲ ਹੋ ਗਿਆ ਸੀ ਬੰਦ। ਸੋ ਜਿਹੜੀ 2 ਲੱਖ ਪੌਂਡ 2 ਕਰੋੜ 'ਚ ਆਪਾਂ ਕਹਿੰਦੇ ਹਾਂ ਇੰਡੀਆ ਦੇ ਵਿੱਚ, ਜੋ ਯੂਕੇ 'ਚ ਇਨਵੈਸਟਮੈਂਟ ਦੇ ਬੇਸ ਤੋਂ ਉੱਪਰ ਇੱਕ ਬਿਜ਼ਨਸ ਪਲੈਨ, 2 ਬੰਦੇ ਨੌਕਰੀ ਦਿਖਾ ਕੇ ਤੁਸੀਂ ਆਉਂਦੇ ਸੀ, ਉਹ ਤਾਂ ਹੋ ਗਿਆ ਬੰਦ। ਉਹਦੇ ਸਾਹਮਣੇ ਇੱਕ ਸਟਾਰਟਅਪ ਅਤੇ ਇਨੋਵੇਟਰ ਸਕੀਮ ਸ਼ੁਰੂ ਕਰਤੀ ਸੀ, ਜਿਹਦੇ ਵਿੱਚ ਮੈਂ ਜ਼ਿਆਦਾ ਪ੍ਰਮੋਸ਼ਨ ਕੀਤੀ ਨਹੀਂ ਹੈਗੀ, ਬਿਕੋਜ਼ ਇੱਕ ਇੱਦਾਂ ਇੱਕ ਸਕੀਮ ਹੈਗੀ ਜਿਹਦੇ ਵਿੱਚ ਤੁਹਾਨੂੰ ਕੋਈ ਨਵੀਂ ਚੀਜ਼ ਦਿਖਾਉਣੀ ਪੈਂਦੀ ਹੈ ਜੋ ਪਹਿਲਾਂ ਇਕੋਨਮੀ ਦੇ ਵਿੱਚ ਮਾਰਕੀਟ ਦੇ ਵਿੱਚ ਪਹਿਲਾਂ ਆਈ ਨਹੀਂ ਹੈਗੀ। ਸੋ ਇਹ ਚੀਜ਼ ਸਾਬਤ ਕਰਨ ਵਾਸਤੇ ਬਹੁਤ ਮੁਸ਼ਕਿਲ, ਬਿਕੋਜ਼ ਇੱਕ ਪਰੂਵ ਬੋਡੀ ਤੋਂ ਤੁਹਾਨੂੰ ਇੱਕ ਲੈਟਰ ਵੀ ਚਾਹੀਦੀ, ਤਾਂ ਉਹ ਤਕਰੀਬਨ ਮਿਲਦੀ ਨਹੀਂ ਹੈਗੀ। ਪਰ ਇੱਕ ਸਕੀਮ ਲੈ ਚੁੱਕੀ ਲੋਕਾਂ ਨੇ ਸ਼ਾਇਦ ਚੇਤਾ ਭੁਲਾਤਾ ਹੈਗਾ, ਉਹ ਕਹਿੰਦੇ ਹੈਗੇ ਸੋਲ ਰੈਪ੍ਰੈਜੈਂਟੇਟਿਵ। ਸੋਲ ਰੈਪ੍ਰੈਜੈਂਟੇਟਿਵ ਹੈਗਾ ਜਿਹਦਾ ਇੰਡੀਆ ਦੇ ਵਿੱਚ ਕਿਸੇ ਕੋ ਕਾਰੋਬਾਰ ਆ, ਜਿਹਦੀ ਮੈਂ ਕਹੂੰਗਾ ਕਮਾਈ ਜਾਂ ਟਰਨਓਵਰ ਕਰੋੜਾਂ ਦੇ ਹਿਸਾਬ ਨਾਲ ਹੈਗੀ ਆ, ਜਿਹੜੇ ਯੂਕੇ ਦੇ ਵਿੱਚ ਆ ਕੇ ਉਹੀ ਬਿਜ਼ਨਸ ਦਾ ਇੱਕ ਯੂਕੇ ਦਾ ਇੱਕ ਦਫ਼ਤਰ ਜਾਂ ਬ੍ਰਾਂਚ ਇੱਥੇ ਖੋਲ੍ਹਣਾ ਚਾਹੁੰਦੇ ਹੈਗੇ। ਸੋ ਇੱਥੇ ਵੀ ਉਸੇ ਹਿਸਾਬ ਨਾਲ ਤਰੱਕੀ ਹੋਏ, ਉਹ ਇੱਕ ਬੰਦਾ ਮੈਨੇਜਮੈਂਟ ਗਰੁੱਪ ਦੇ ਵਿੱਚ ਯੂਕੇ ਭੇਜ ਸਕਦਾ ਹੈਗਾ ਜਿਹੜੀ 50% ਤੋਂ ਘੱਟ ਹਿੱਸੇਦਾਰ ਹੈਗੀ ਆ ਉਸ ਬਿਜ਼ਨਸ ਪਰ। ਹੁਣ ਕਿ ਮੈਂ ਐਗਜ਼ਾਮਪਲ ਦੇਵਾਂ ਕੀ ਹੈਗਾ, ਜੈਸੇ ਕਿ ਉਹ ਆਪਣਾ ਕੋਈ ਰੈਸਟੋਰੈਂਟ ਹੈਗਾ ਜੋ ਚੰਗਾ ਚੱਲਦਾ ਹੈਗਾ, ਤਾਂ ਉਹੀ ਰੈਸਟੋਰੈਂਟ ਯੂਕੇ 'ਚ ਖੋਲ੍ਹਣਾ ਚਾਹੁੰਦੇ ਹੈਗੇ ਆ। ਕਿਸੇ ਕੋ ਕੱਪੜੇ ਦਾ ਕੰਮ ਹੈਗਾ, ਲੇਡੀਜ਼ ਗਾਰਮੈਂਟਸ, ਜੈਂਟਸ ਗਾਰਮੈਂਟ, ਜੋ ਉੱਥੇ ਹੋਲਸੇਲ ਕਰਦੇ, ਰੀਟੇਲ ਵੀ ਕਰਦੇ ਹੈਗੇ ਆ, ਚੰਗੀ ਦੁਕਾਨ ਤੁਹਾਡੀ ਚੱਲਦੀ ਹੈਗੀ ਆ, ਤਾਂ ਤੁਸੀਂ ਯੂਕੇ 'ਚ ਆ ਕੇ ਉਹੀ ਖੋਲ੍ਹਣਾ ਚਾਹੁੰਦੇ ਹੈਗੇ ਆ। ਕੋਈ ਮੈਨੂਫੈਕਚਰਿੰਗ ਦੇ ਵਿੱਚ ਉੱਥੇ ਕੋਈ ਗਾਰਡਨ ਟੂਲਸ, ਹੈਂਡ ਟੂਲਸ, ਕੋਈ ਵੀ ਚੀਜ਼ ਉੱਥੇ ਬਣਾਉਂਦੇ ਹੈਗੇ ਆ ਜੋ ਉੱਥੋਂ ਮਾਰਕੀਟਿੰਗ ਕਰਾ ਕਰਾ ਕੇ ਬਾਹਰ ਵੀ ਭੇਜਦੇ ਹੈਗੇ ਆ, ਤਾਂ ਉਹ ਆਪਣਾ ਦਫ਼ਤਰ ਯੂਕੇ 'ਚ ਖੋਲ੍ਹਣਾ ਚਾਹੁੰਦੇ ਹੈਗੇ ਆ। ਇਹ ਉਹਨਾਂ ਲਈ ਆ, ਇਹ ਬਿਲਡਰ ਭਰਾਵਾਂ ਲਈ ਨਹੀਂ ਹੈਗੇ ਜੋ ਆਪਣੀ ਪ੍ਰੋਪਰਟੀ ਹੈਗੀ ਆ, ਜਿਹਨਾਂ ਕੋਲ ਜ਼ਮੀਨ ਹੈਗੀ ਆ, ਉਹਨਾਂ ਲਈ ਨਹੀਂ ਹੈਗਾ, ਹੈ ਉਹਨਾਂ ਲਈ ਜੋ ਕਾਰੋਬਾਰ ਕਰਦੇ ਆ। ਮੈਂ ਫਿਰ ਕਹਿੰਦਾ ਕਾਰੋਬਾਰ ਜੋ ਇੰਡੀਆ 'ਚ ਬਿਜ਼ਨਸ ਚਲਾਉਂਦੇ ਹੈਗੇ ਆ, ਜਿਹੜਾ ਬਿਜ਼ਨਸ ਆ, ਮੈਂ ਪਹਿਲਾਂ ਤਾਂ ਇਹ ਕਹੂੰਗਾ ਪਹਿਲਾਂ ਕਰੋੜਾਂ ਦੇ ਹਿਸਾਬ ਨਾਲ ਪਹਿਲਾਂ ਟਰਨਓਵਰ ਵੀ ਹੈਗੀ ਆ। ਸੋ ਇਹ ਹਰ ਇੱਕ ਨੂੰ ਲਾਗੂ ਨਹੀਂ ਹੈਗਾ, ਪਰ ਹੈ ਉਹਨੂੰ ਲਾਗੂ ਹੈਗੀ ਜੋ ਪਹਿਲਾਂ ਮੈਂ ਕਹੂੰਗਾ 2 ਲੱਖ ਪੌਂਡ ਜਾਂ 2 ਕਰੋੜ ਵੀ ਲੋਨ ਨੂੰ ਤਿਆਰ ਸੀ, ਜਾਂ 50 ਲੱਖ ਵੀ ਉਹਨੂੰ ਤਿਆਰ ਸੀ, ਜਿਹਨਾਂ ਕੋਲ ਪੈਸੇ ਹੈਗੇ ਵੀ ਆ, ਪਰ ਇਸ ਕੈਟਗਰੀ ਦੇ ਵਿੱਚ ਤੁਹਾਨੂੰ ਇੰਪਲੋਈਡ ਦੇ ਰੂਪ ਦੇ ਵਿੱਚ ਵੀ ਆ ਸਕਦੇ ਹੈਗੇ ਆ। ਉਹਦੇ ਵਾਸਤੇ ਤੁਹਾਨੂੰ ਆਪਣੀ ਇਨਕਮ ਦਿਖਾਉਣੀ ਪੈਂਦੀ ਹੈ ਉਸ ਬਿਜ਼ਨਸ 'ਚੋਂ, ਤੁਹਾਡੀ ਐਕਸਪੀਰੀਅੰਸ ਦਿਖਾਉਣੀ ਪੈਂਦੀ ਹੈ ਉਸ ਬਿਜ਼ਨਸ ਦੇ ਵਿੱਚ, ਇਹ ਵੀ ਦਿਖਾਉਣਾ ਇੰਡੀਆ 'ਚੋਂ ਬਿਜ਼ਨਸ ਚੱਲਦਾ ਵੀ ਹੈਗਾ, 3-4 ਸਾਲ ਤੋਂ ਜ਼ਿਆਦਾ ਹੋ ਗਿਆ, ਤਾਂ ਉਹ ਤਰੱਕੀ ਦੇ ਰੂਪ ਦੇ ਵਿੱਚ ਤੁਸੀਂ ਯੂਕੇ ਆ ਕੇ ਖਾਉਣਾ ਚਾਹੁੰਦੇ ਹੈਗੇ। ਇਹ ਉਹ ਸਾਰੀਆਂ ਚੀਜ਼ਾਂ ਮੈਂ ਗੱਲਾਂ ਜੋ ਕੀਤੀਆਂ, ਮੈਨੂੰ ਪਤਾ ਸ਼ਾਇਦ ਸਾਰਿਆਂ ਨੂੰ ਕਾਹਲੀ ਦੇ ਵਿੱਚ ਨਹੀਂ ਸਮਝ ਪਈ ਹੋਗੀ, ਮਗਰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਚਾਹੀਦੀ ਹੈਗੀ ਆ, ਤਾਂ ਤੁਸੀਂ ਚਾਹੁੰਦੇ ਮੈਥੋਂ 1-to-1 ਮਿਲ ਕੇ ਸਲਾਹ ਲੈਣ ਵਾਸਤੇ, ਫਿਰ ਮੌਕਾ ਤੁਹਾਡਾ ਹੈਗਾ ਆ ਨੈਕਸਟ ਵੀਕ ਮੰਡੇ ਤੋਂ ਲੈ ਕੇ ਫਰਾਈਡੇ ਤੱਕ, ਮੈਂ ਜਲੰਧਰ ਆਫਿਸ ਹੀ ਹੋਣਾ ਹੈਗਾ, ਮਿਲਣ ਵਾਸਤੇ ਮੈਂ ਇਹ ਚੀਜ਼ ਕਹੂੰਗਾ ਪਲੀਜ਼ ਆਪਣੇ ਅਪੋਇੰਟਮੈਂਟਸ ਬਣਾ ਕੇ ਆਓ। ਵਿਦਆਊਟ ਅਪੋਇੰਟਮੈਂਟਸ ਸ਼ਾਇਦ ਮੈਂ ਮੁਸ਼ਕਿਲ ਮਿਲੂਗੀ ਲੋਕਾਂ ਨੂੰ ਮਿਲਣ ਵਾਸਤੇ, ਬਿਕੋਜ਼ ਆਲਰੇਡੀ ਲੋਕ ਆਪਣੇ ਬੇਸ਼ੱਕ ਸਟੱਡੀ ਵੀਜ਼ੇ ਦੇ ਉੱਪਰ ਆਪਣੇ ਵਿਜ਼ਟਰ ਦੀ ਅਪੀਲਾਂ ਦੇ ਰੂਪ ਦੇ ਵਿੱਚ ਆਪਣੇ ਸੋਲ ਰੈਪ੍ਰੈਜੈਂਟੇਟਿਵ ਆਲਰੇਡੀ ਬੁਕਿੰਗ ਕਰ ਚੁੱਕੇ ਹੈਗੇ ਆ। ਇੱਕ ਤੁਸੀਂ ਵੀ ਚਾਹੁੰਦੇ ਆ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਮੈਨੂੰ ਆ ਕੇ ਮਿਲਣਾ ਚਾਹੁੰਦਾ ਹੈਗਾ, ਫੋਨ ਕਰਾ ਕੇ ਮੈਂ ਡੀਟੇਲਸ, ਟੈਲੀਫੋਨ ਨੰਬਰਸ ਉੱਥੇ ਦੇ ਮੈਂ ਦੇ ਵੀ ਦੂੰਗਾ, ਆ ਕੇ ਮਿਲੋ। ਸਟੂਲਸ ਐਕ ਸਪੈਸ਼ਲ ਨੋਟਿਸ ਹੈ, ਇੱਕ ਸਟੂਲ ਸੀਗੇ ਲੈਸ ਦੈਨ 6 ਪੈਨ, ਆਈ ਵਾਸ ਸੋਰੀ, ਮੈਂ ਉਹਨਾਂ ਇੰਟਰਟੇਨ ਨਹੀਂ ਕਰੂੰਗਾ, ਬਿਕੋਜ਼ ਮੈਨੂੰ ਪਤਾ ਤੰਗੀ ਯੂਨੀਵਰਸਿਟੀਜ਼ ਵੀ ਕਿੰਨੀ ਕਰਦੀ ਹੈਗੀ ਆ, ਇੱਥੇ ਆ ਕੇ ਵੀ ਅਪਲਾਈ ਕਰਨ 'ਚ ਕਿੰਨੀ ਮੁਸ਼ਕਿਲ ਪੈਂਦੀ ਹੈਗੀ ਆ, ਤਾਂ ਦੂਸਰੀ ਚੀਜ਼ ਅੱਗੇ ਵੀ ਤੁਹਾਨੂੰ ਪ੍ਰੋਬਲਮਸ ਪੈਣੇ ਹੈਗੇ ਆ, ਤਾਂ ਮੈਂ ਵੰਸ ਕੇ ਨਹੀਂ ਚਾਹੁੰਦਾ ਕਿਸੇ ਨੂੰ ਕੋਈ ਪ੍ਰੋਬਲਮ ਪਏਗੀ ਯੂਕੇ ਆਉਣਾ ਚਾਹੁੰਦੇ ਹੈਗੇ। ਮਗਰ ਇਹ ਕਿਸ ਨੇ ਵੀ ਅੱਗੇ ਮੈਨੂੰ ਮਿਲਣਾ, ਵੰਸ ਕੇ ਮੈਂ ਇਹ ਕਹੂੰਗਾ ਬੇਸ਼ੱਕ ਤੁਸੀਂ ਕੰਸਲਟੈਂਟ ਆ, ਤੁਸੀਂ ਏਜੰਟ ਆ, ਤੁਸੀਂ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ, ਤੁਹਾਡਾ ਕੰਮ ਚੱਲਦਾ ਹੈਗਾ, ਬਿਜ਼ਨਸ ਨਵਾਂ ਖੋਲ੍ਹਣਾ ਚਾਹੁੰਦੇ ਹੈਗੇ, ਨਾ ਹੋਈ ਆ ਅਪੀਲ ਕਰਨੀ ਆ 320 ਦੇ ਵਿੱਚ, ਨਾ ਹੋਈ ਹੈਗੀ ਆ ਕਿਸੇ ਨੂੰ ਡੀਪੋਰਟੇਸ਼ਨ, ਐਨੀਥਿੰਗ ਟੂ ਡੂ ਵਿਦ ਯੂਕੇ ਇਮੀਗ੍ਰੇਸ਼ਨ ਰੂਲਸ, ਪਲੀਜ਼ ਫਿਲ ਕੰਟੈਕਟ ਮੀ, ਯੂ ਗਾਟ ਮਾਈ ਨੰਬਰਸ, ਯੂ ਗਾਟ ਮਾਈ ਡੀਟੇਲਸ, ਆਈ ਐਮ ਦੇਅਰ ਨੈਕਸਟ ਵੀਕ, ਲੁੱਕ ਫੋਰ ਟੂ ਸੀਇੰਗ ਯੂ ਗਾਈਜ਼।